ਆਪਣੀ ਕੀਤੀਆਂ ਸੇਵਿੰਗ ਇਸ ਨੰਨੇ ਬੱਚੇ ਵੱਲੋਂ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ दान की गई। बच्चा हरनूर सिंह धारीवाल LKG 3। क्या मिला है आज आपको 26 जनवरी में? गिफ्ट फुलक दे के आया था कि बच्चे ਨੂੰ ਅੱਜ ਸਨਮਾਨ ਕੀਤਾ ਗਿਆ ਤੇ ਸਾਡੇ ਲਈ ਇਹ ਬੜੀ ਖੁਸ਼ੀ ਵਾਲੀ ਗੱਲ ਹੈ। ਇਸ ਬੱਚੇ ਨੇ ਜਦੋਂ ਹੜ੍ਹ ਪੀੜਤਾਂ ਵੇਲੇ ਪੂਰਾ ਪੰਜਾਬ ਝੂਝ ਰਿਹਾ ਸੀ, ਉਸ ਸਮੇਂ ਦੇ ਵਿੱਚ ਇਸ ਬੱਚੇ ਨੇ ਆਪਣੇ ਗੋਲਕ ਦੇ ਵਿੱਚ ਜਿੰਨੀ ਸੇਵਿੰਗ ਸੀ ਉਹ ਸਾਰੀ ਉਹ ਹੜ੍ਹ ਪੀੜਤਾਂ ਲਈ ਦਿੱਤੀ। ਤਾਂ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਜਿੱਥੇ ਬੱਚੇ ਪੜ੍ਹਾਈ ਦੇ ਵਿੱਚ ਅੱਗੇ ਨੇ, ਨਾਲ ਨਾਲ ਉਹ ਸਮਾਜ ਦੀ ਸੇਵਾ ਤੇ ਵੈਲਿਊਜ਼ ਦੇ ਵਿੱਚ ਵੀ ਅੱਗੇ ਨੇ। ਤੇ ਹਰਗੁਣ ਉਹਨਾਂ ਸਾਰਿਆਂ ਬੱਚੇ ਲਈ ਇੱਕ ਮਿਸਾਲ ਹੈ ਜੋ ਕਿ ਪੜ੍ਹ ਕੇ ਇੱਕ ਚੰਗਾ ਨਾਗਰਿਕ ਬਣਨਾ ਚਾਹੁੰਦੇ ਨੇ।